Hello and welcome, everyone. This year was a great learning lesson for me. I've learned so much from my guests, and in this video, you will see the lessons that have stuck out with me. So sit down, relax, and watch the entire video to see the lessons that I've learned. Hopefully, you will learn something from this video as well. ਆਪਣੇ ਆਪ ਤੇ ਕੰਮ ਕਰੋ ਕਿ ਤੁਸੀਂ ਜ਼ਿੰਦਗੀ ਵਿੱਚ ਕੀ ਚਾਹੁੰਦੇ ਹੋ, not just because society ਕੀ ਤੁਹਾਡੇ ਚਾਹੁੰਦੀ ਹੈ, what you want. You never know what is waiting for you. Yeah. ਮੈਂ ਤੁਹਾਨੂੰ ਆਪਣਾ ਐਗਜ਼ਾਮਪਲ ਦੇ ਰਿਹਾ। ਮੈਂ ਮੈਡੀਕਲ ਕੀਤੀ ਹੈ, ਉਸ ਤੋਂ ਬਾਅਦ ਮੈਂ ਬੀਬੀਏ ਪੜ੍ਹੀ ਹੈ, ਮੈਂ ਮਾਡਲਿੰਗ ਵੀ ਕੀਤੀ ਹੈ 2-3 ਸਾਲ। ਐਸਾ ਨਹੀਂ ਹੈਗਾ ਮੈਂ ਨਹੀਂ ਕੀਤੀ। ਜਿਮ ਵਾਸ ਆਲਵੇਜ਼ ਔਨ ਦ ਸਾਈਡ। ਜਿਮ ਕਦੀ ਪ੍ਰਾਇੋਰਟੀ ਨਹੀਂ ਸੀਗੀ, ਬਟ ਹਾਂ ਦੈਟ ਵਾਸ ਸਮਥਿੰਗ ਵਿਚ ਵਾਸ ਹੈਲਪਿੰਗ ਮੀ ਅ ਲੋਟ ਕੌਨਫੀਡੈਂਸ ਲੈ ਕੇ ਆਉਣ ਵਾਸਤੇ। ਐਂਡ ਦੈਨ ਆਈ ਡਿਡ ਜੁਆਇਨ ਥੀਏਟਰ ਐਜ਼ ਵੈਲ। ਇੰਡੀਆ 'ਚ ਮੈਂ 2-3 ਮਹੀਨੇ ਥੀਏਟਰ ਕੀਤਾ, ਉਹਨੇ ਬੜਾ ਹੈਲਪ ਕੀਤਾ ਮੈਨੂੰ। ਉਸ ਤੋਂ ਬਾਅਦ ਮੈਂ ਗ੍ਰੈਜੂਅਲੀ ਇੱਕ ਇੰਗਲਿਸ਼ ਗਰੂਮਿੰਗ ਕਲਾਸਿਸ ਜੁਆਇਨ ਕੀਤੀਆਂ, ਉਹਨੇ ਬੜਾ ਹੈਲਪ ਕੀਤਾ ਮੈਨੂੰ। ਗ੍ਰੈਜੂਅਲੀ ਦੈਨ ਮੈਂ ਇੱਥੇ ਬਾਹਰ ਆ ਗਿਆ, ਮੈਂ ਇੱਥੇ ਐਚ ਆਰ ਕੀਤੀ। ਮੈਂ ਇੰਡੀਆ ਜੌਬ ਵੀ ਕੀਤੀ ਹੈ 1.5-2 ਸਾਲ ਉੱਥੇ। ਚਲੋ ਠੀਕ ਹੈ, ਚੀਜ਼ਾਂ ਹੈਲਪ ਕਰਦੀਆਂ ਨੇ, ਬਟ ਨਾਓ ਵੈਨ ਆਈ ਸੀ ਐਵਰੀਥਿੰਗ ਇਜ਼ ਹੈਲਪਿੰਗ ਮੀ। I was good in sports, that helped me a lot. मैं endurance खाना आजकल लोगों ਨੂੰ। If I did gymming for a longer time, ਮੇਰੇ ਆਪਣੇ past experience ਐਸੇ ਨੇ ਕਿ ਮੈਂ ਅੱਜ ਲੋਕਾਂ ਨੂੰ ਦੱਸ ਪਾਣਾ ਕਿ ਯਾਰ ਕਿਹੜੀ ਗਲਤੀ ਹੈ, ਕਿਹੜਾ ਸਹੀ ਹੈ, ਕਿਹੜੀ ਚੀਜ਼ ਗਲਤ ਹੈ, ਤੇ ਲੌਂਗ ਟਰਮ ਕਿਹੜੀ ਚੀਜ਼ ਹੈਲਪ ਕਰੂਗੀ। ਰਾਈਟ, ਅਗਰ ਮੈਂ ਬਾਇਓ ਪੜ੍ਹੀ ਹੈ +1 +2, ਅੱਜ ਉਹ ਮੈਨੂੰ ਡਾਈਟਸ ਵਿੱਚ ਹੈਲਪ ਕਰਦੀ ਹੈ, ਅੱਜ ਉਹ ਮੈਨੂੰ ਮਕੈਨਿਜ਼ਮ ਸਮਝਣ ਵਿੱਚ ਹੈਲਪ ਕਰਦੀ ਹੈ ਕਲਾਇੰਟਸ ਦੀ। ਅ ਲੋਟ ਆਫ ਥਿੰਗਸ ਜਿਵੇਂ ਅੱਜ ਲੋਕੀ ਜਿਹੜੇ ਅੱਜ ਚੀਜ਼ਾਂ ਪੜ੍ਹਦੇ ਨੇ, ਮੈਂ ਆਲਰੇਡੀ ਕੀਤੀ ਹੋਈਆਂ ਨੇ। ਰਾਈਟ, ਇਫ ਯੂ ਸੇ ਕਿ ਹਾਊ ਟੂ ਅੰਡਰਸਟੈਂਡ ਪੀਪਲ ਇਨ ਅ ਬੈਟਰ ਵੇ ਮੈਂਟਲੀ, ਮੈਂ ਗਰੂਮਿੰਗ ਕੀਤੀ ਹੈ, ਸੋ ਮੈਨੂੰ ਪਤਾ ਉਹ ਚੀਜ਼ ਕਿੱਦਾਂ ਕਰਨੀ ਹੈ। ਸੋ ਮੇਰੇ ਵਾਸਤੇ ਜੋ ਵੀ ਲਾਈਫ 'ਚ ਕੀਤਾ ਸਾਰਾ ਕੁਝ ਕੰਮ ਹੈ। ਤੇ ਸਭ ਤੋਂ ਵੱਡੀ ਚੀਜ਼ ਹੈ ਅਰਦਾਸ। ਮੈਂ ਇਹ ਗੱਲ ਜ਼ਰੂਰ ਕਹਿਣਾ ਚਾਹਾਂਗਾ ਤੁਹਾਨੂੰ ਕਿ ਆਪਾਂ ਨਾ ਅਰਦਾਸ ਕਰਨੀ ਭੁੱਲ ਜਾਂਦੇ ਹਾਂ। ਅਰਦਾਸ ਦੀ ਬੜੀ ਵੱਡੀ ਸ਼ਕਤੀ ਹੈ। ਮੈਂਟਲੀ ਜੇ ਤੁਸੀਂ ਸਟਰੋਂਗ ਨਹੀਂ ਹੋਣਾ, ਠੀਕ ਹੈ, ਹਰ ਬੰਦਾ ਸਫਰ ਕਰਦਾ ਹੈ, ਨਾਰਮਲ ਗੱਲਾਂ ਨੇ ਹੈ। ਦੇਖੋ, ਕਿਸੇ ਦੀ ਵੀ ਲਾਈਫ ਗ੍ਰਾਫ ਇਦਾਂ ਸਟ੍ਰੇਟ ਜਾਂ ਗ੍ਰਾਫ ਉੱਤੇ ਨਹੀਂ ਜਾ ਰਿਹਾ, ਇਟਸ ਆਲਵੇਜ਼ ਅਪ ਐਂਡ ਡਾਊਨ, ਦੈਟਸ ਫਾਈਨ। ਵੀ ਨੀਡ ਟੂ ਅੰਡਰਸਟੈਂਡ ਕਿ ਤੁਸੀਂ ਉਹ ਡਾਊਨ ਗ੍ਰਾਫ ਦੇ ਵਿੱਚ ਵੀ ਗਰੋ ਕਰੋ। ਸੋ ਬੀ ਕੌਨਫੀਡੈਂਟ ਇਨਫ, ਅਰਦਾਸ ਕਰਿਆ ਕਰੋ ਰੋਜ਼, ਬੜੀ ਹੈਲਪ ਕਰਦੀ ਹੈ। ਗੁਰੂ ਸਾਹਿਬ ਨੂੰ ਜਦੋਂ ਤੁਸੀਂ ਅੱਗੇ ਅਰਦਾਸ ਕਰੋ, ਬੜੀ ਹੈਲਪ ਕਰਦੀ ਹੈ। ਅਰਦਾਸ ਦੀ ਸ਼ਕਤੀ ਬਹੁਤ ਵੱਡੀ ਹੈ, ਜੇ ਅੱਜ ਨਹੀਂ ਤੇ ਕੱਲ ਪੂਰੀ ਜ਼ਰੂਰ ਹੁੰਦੀ ਹੈ। ਕੋਈ ਕੁਇਕ ਸਟੈਪਸ ਦੱਸ ਦਿਓ ਲੋਕਾਂ ਵਾਸਤੇ ਕਿ ਸੈਲਫ ਗਰੂਮਿੰਗ ਕਿੱਦਾਂ ਸ਼ੁਰੂ ਕਰੀਏ, ਜਿਹਨੂੰ ਕੋਈ ਆਈਡੀਆ ਹੀ ਨਹੀਂ ਹੈ ਕਿ ਸੈਲਫ ਗਰੂਮਿੰਗ ਕਿੱਦਾਂ ਕਰਨੀ ਹੈ। ਹਾਊ ਕੈਨ ਦੇ ਵਰਕ ਔਨ ਦੈਮਸੈਲਫ? ਫਸਟ ਆਫ ਆਲ ਸਟਾਰਟ ਰਾਈਟਿੰਗ। ਗੈਟ ਅ ਪੈਨ, ਗੈਟ ਅ ਪੇਪਰ ਜਾਂ ਇੱਕ ਡਾਇਰੀ ਲਓ, ਲਿਖੋ ਵਾਟ ਆਰ ਦ ਥਿੰਗਸ। ਇੱਕ ਸ਼ਾਰਟ ਟਰਮ ਗੋਲ ਬਣਾਓ ਆਪਣੀ ਲਾਈਫ ਦਾ, ਇੱਕ ਬਣਾਓ ਲੌਂਗ ਟਰਮ ਗੋਲ। What are the things you want to do, let's say quickly in 6 months, 1 year? एक थोड़ा लॉन्ग टर्म गोल की है, लिखो एंड व्हाट इट टेक्स टू गेट यू देयर। ਉਹ ਜ਼ਰੂਰੀ ਹੈ। ਮਤਲਬ ਚਲੋ ਕਹਿੰਦੇ ਨੇ ਕਿ ਜਦੋਂ ਵੱਡੀ ਗੱਲਾਂ ਕਰੋ ਤੇ ਫਿਲਾਸਫਰ ਉਦੋਂ ਬੰਨਾ ਚਾਹੀਦਾ ਜਦੋਂ ਜ਼ਿੰਦਗੀ ਤੁਸੀਂ ਕੁਝ ਕਰ ਲਿਆ ਹੋਵੇ, ਬਟ ਇਟ ਇਜ਼ ਵਾਟ ਇਟ ਇਜ਼। ਰਾਈਟ, ਸਾਨੂੰ ਲਿਖਣੀ ਪੈਣਗੀਆਂ ਚੀਜ਼ਾਂ। ਸੋ ਵਾਟ ਆਈ ਪਰਸਨਲੀ ਡੂ ਇਜ਼, ਮੈਂ ਨਾ ਹਰ ਚੀਜ਼ ਨੂੰ ਰਾਈਟ ਡਾਊਨ ਕਰਕੇ ਚੱਲਦਾ ਕਿ ਇਹ ਚੀਜ਼ਾਂ ਨੇ ਜਿਹੜੀ ਕਰਨੀ ਬਹੁਤ ਜ਼ਰੂਰੀ ਹੈ। ਯੂ ਪ੍ਰਾਇੋਰਟਾਈਜ਼ ਯੋਰ ਲਿਸਟ। ਸੋ ਦਿਸ ਵਿਲ ਬੀ ਅ ਰਾਈਟ ਵਰਡ, ਪ੍ਰਾਇੋਰਟਾਈਜ਼ ਯੋਰ ਲਿਸਟ, ਕਿ ਜਿਹੜੀ ਚੀਜ਼ਾਂ ਇੰਪੋਰਟੈਂਟ ਨੇ, ਕਿਹੜੀ ਚੀਜ਼ਾਂ ਇੰਪੋਰਟੈਂਟ ਨਹੀਂ ਹੈਗੀਆਂ। ਕਦੀ ਕਦੀ ਨਾ ਵੈਨ ਵੀ ਰਾਈਟ ਡਾਊਨ ਵੀ ਗੈਟ ਟੂ ਨੋ ਕਿ ਯਾਰ ਮੈਂ ਦਿਨ ਦੇ 3 ਘੰਟੇ ਤੇ ਉੱਥੇ ਲਾਈ ਜਾਣਾ ਜਿਹੜੀ ਚੀਜ਼ ਇੰਪੋਰਟੈਂਟ ਹੈ ਹੀ ਨਹੀਂ ਮੇਰੇ ਵਾਸਤੇ, ਔਰ ਜਿਹੜੀ ਚੀਜ਼ ਪ੍ਰਾਇੋਰਟਾਈਜ਼ ਕਰਨ ਵਾਲੀ ਹੈਗੀ ਹੈ, ਲੈਟਸ ਸੇ ਫਿਟਨੈਸ ਹੈ, ਯੂ ਕੈਨ ਈਜ਼ਲੀ ਮੇਕ ਟਾਈਮ। ਕੋਈ ਬਹੁਤ ਵੱਡੀ ਗੱਲ ਨਹੀਂ। ਜੇ ਸਵੇਰੇ ਉੱਠ ਕੇ ਪਾਠ ਕਰਨਾ ਤੁਹਾਡੇ ਵਾਸਤੇ ਪ੍ਰਾਇੋਰਟੀ ਹੈ, ਫਿਰ ਰਾਤ ਨੂੰ ਟਾਈਮ ਨਾਲ ਸੋਵੋ। ਸੋ ਸੈਲਫ ਗਰੂਮਿੰਗ ਸਭ ਤੋਂ ਪਹਿਲੇ ਆਉਂਦਾ ਵੀ ਤੁਸੀਂ ਲਿਖੋ ਪਹਿਲੇ ਵਾਟ ਆਰ ਦ ਥਿੰਗਸ ਯੂ ਨੀਡ ਟੂ ਵਰਕ ਔਨ। ਸੋ ਜਦੋਂ ਤੁਸੀਂ ਰਾਈਟ ਡਾਊਨ ਕਰਦੇ ਹੋ ਦੈਨ ਗ੍ਰੈਜੂਅਲੀ ਸਟਾਰਟ ਵਰਕਿੰਗ ਔਨ ਇਟ। ਸੋ ਰੀਡਿੰਗ ਬਹੁਤ ਹੈਲਪ ਕਰਦੀ ਹੈ ਤੁਹਾਨੂੰ। ਦਿਸ ਇਜ਼ ਵਾਟ ਹੈਜ਼ ਹੈਲਪ ਮੀ ਅ ਲੋਟ। ਸਟਾਰਟ ਰੀਡਿੰਗ ਬੁੱਕਸ, ਕਿਸੇ ਵੀ ਫਾਰਮ ਦੀ ਹੋਣ, ਚਾਹੇ ਧਾਰਮਿਕ ਬੁੱਕਸ ਪੜ੍ਹੋ, ਚਾਹੇ ਤੁਸੀਂ ਕਿਸੇ ਵੀ ਫਾਰਮ ਦੀ ਰੀਡਿੰਗ ਕਰੋ। ਅਗਰ ਤੁਹਾਨੂੰ ਮੋਟੀ ਬੁੱਕਸ ਪੜ੍ਹਨੀ ਪਸੰਦ ਨਹੀਂ ਤਾਂ ਛੋਟੀ ਬੁੱਕਸ ਪੜ੍ਹੋ, ਪਤਲੀ ਬੁੱਕਸ ਪੜ੍ਹੋ। ਸੁਣਨਾ ਸ਼ੁਰੂ ਕਰੋ ਅਗਰ ਨਹੀਂ ਤੁਹਾਨੂੰ ਰੀਡਿੰਗ ਪਸੰਦ, ਬਟ ਸਟਾਰਟ। ਮਤਲਬ ਸੈਲਫ ਗਰੂਮਿੰਗ ਨਾ ਸਭ ਤੋਂ ਜ਼ਿਆਦਾ ਹੈਲਪ ਕਰਦੀ ਹੈ ਨੌਲੇਜ ਗੇਨ ਕਰੋ। Can you tell us a little bit about like how as a couple you should make an effort to follow Sikhi, then instill those things in your kids? Like if one is lacking, one is not. I think that's always going to be there. It's never going to be 50-50. But that's what being married means. Sometimes, people say that it's a 50-50 effort. It's never that. Life is not that constant. It's sometimes it's a 70-30 effort. I'm putting 70, he's putting 30.
Sometimes it's a 20/80 but I am putting only 20, he's putting 80. I think just to understand and give each other that responsibility, although you are responsible for yourself first, I feel that it has to be very personal. You have to be responsible for yourself. You can't depend on the other person. But if you're in a marriage, that's like ਸਾਡੇ ਗੁਰੂ ਵੀ ਤਾਂ ਇਹ ਕਹਿੰਦੇ ਆ ਧਨ ਪਿਰ ਹੈ ਨਾ ਆਖਿਆਨ ਬੈਨ ਇਕੱਠੇ ਹੋਏ ਏਕ ਜੋਤ ਦੋਏ ਮੂਰਤੀ ਧਨ ਪਿਰ ਕਹੀਏ ਸੋਏ, that when you're not just mere husband and wife if you're sitting right next to each other just because you're married. You're that if you have the same thought process. You're two bodies but one soul. That's a very big thing. I don't know, a lot of people might not even reach that, and they're gone from this world, that relationship with their spouse. Why is it considered so pious in Sikhism also? Is because that a relationship with your spouse is something that's going to go for life. You outgrow your parents, they leave this world. Your kids outgrow you, they live with you for like 18 years, 20 years, they're out. But a life partner is, in literal sense, a life partner. So to choose that person who understands the basic, like if you don't get me, if you don't get the values that I live for, it's very difficult, you know to continue life with you. But I think, again, even though personally you should work on yourself, but in a marriage, that is something that you need to work with the other person, telling them that this is a partnership and I'm going to be lazy, and I am actually lazy, like in real life. Me too. So, but I know like he's very uddami. And sometimes he gets lazy in certain things, and I have to be very uddami, like, because it's it's how life is. Like we are so busy on weekends, we have to do kar de come, bar de come, and all that. Sometimes there's a kirtan, we both are feeling like, let's not go. Like Sundays are something that we always go. But if it's a samagam, sometimes I have to tell him like, koi nahi, like push yourself. Adhe घंटे cha जाएंगे. It's like, doing that udam and checking up on yourself. That's very important. Like check up on yourself, like each other, like every month, that did we lack too much, like did we lazy ourselves too much out, that oh, I'm not going to go to Guru Karan, we are tired. It happens. But then checking up on each other is something, I say that, in general, also with pushing ourselves into Sikhism, yes, but in general life also, there are things that I get too lazy about it. And he's like, no, please do it, you have the capability to do it, do it. He gets on my nerves, like, karna fatafat karna, and I am a very deep sleeper. He's not. Like, he's been like that. He wakes up 4 a.m. and I cannot. And then he pushes me, like he wouldn't be like on to, because you don't want to scare the other person. He wouldn't be like, why are you not waking up, wake up at 5. Never like that. You'll see like a week I'm not waking up like 6 a.m. or whatever, then I'm like, let's just try, you know let's just try. It's just, every relationship, it's a try. You're just trying to do better every day for yourself and for your kids. And especially in this country, we feel like we have a gurukar near us. We hardly go there because we go to a different gurukar that's like 40 minutes away from us. But they have classes. Is it in Queens? It's in Queens. Yeah, it's Flushing. Because that's where they've been going for all their life. And Othe Baba Jinal, because he does tabla seva, so we have to go there. What is, I forgot the name. Flushing, 6 Central. Yeah, Six Central. I need to go there. I lived in Long Island, and Element. ਉੱਥੇ ਇੱਕ ਨਵਾਂ ਗੁਰਦੁਆਰਾ ਖੁੱਲਿਆ ਹੈ, Yeah, ਸ਼ਹੀਦਾਂ ਦਾ ਗੁਰਦੁਆਰਾ. yeah, The energy over there yeah, is so good. Like you feel yeah, the power, the energy of the yeah. sangha. It's It's, beautiful. yeah. Even the one that is near our place, New Hyde Park, I think. Utthe bhi nawa Gurukar khulya. And the best thing about that Gurukar is they have classes for children. They have Punjabi classes, Kirtan classes. So I think that's good. These things, these Uprala, whoever is doing it,
kudos, because we're going to need that. Probably when we have kids, we're going to be so busy in our lives. But obviously, education comes from home. You have to teach them. If you just depend on like the guru car doing all the job, it's not going to work. You have to do it from your home. You have to teach them, how things are. And that's when they go there and they learn more about Sikhism. But then first you have to do that yourself. Do that yourself, because I feel like if I'm on phone all the time, that's my kids gonna be on the phone all the time. So to understand the responsibility, I would say that you're raising a person who have no knowledge of what's going on in this world. So whatever you tell them, whatever you teach them, is what makes their life. Like, if my parents had been ignorant, I would have turned up very differently. But I think that's also, I They mean, did a really good job. yeah, Really good job. yeah, I think so. They did a really good job. But also, it is Maharaj's Bakshish. I have seen a lot of people who are not from families who are religious, who are not from families that follow, but just out of curiosity, they started, like a kid started going to Gurukar, and he's reached a level which the parents could never think of or could never even want to. Wow. Yeah. So it's all Marad's blessings also of what he has thought of you. And I feel like being grateful of we should always be very grateful of what we are, what we have become, because that paves the path for our future as well. Sometimes we feel like, oh, like we've done so much in life. Wow, that's amazing. But it's all his kripa. ਬਾਬਾ ਜੀ ਦੀ ਬਖਸ਼ਿਸ਼ ਹੈ। Yeah. ਮੇਰੇ ਜ਼ਿਹਨ ਵਿੱਚ ਇੱਕ ਇਹ ਵੀ ਕੁਐਸਚਨ ਸੀਗਾ ਕਿ ਜਿਵੇਂ ਕਿ ਤੁਸੀਂ ਬੋਲ ਰਹੇ ਹੋ ਥਾਟ ਦੀ ਗੱਲ ਹੋ ਰਹੀ ਹੈ ਕਿ ਥਾਟ ਇੱਕ ਬਹੁਤ ਹੀ ਵੱਡੀ ਚੀਜ਼ ਹੈਗੀ ਹੈ, ਵੈਰੀ ਪਾਵਰਫੁਲ। ਜੋ ਅਸੀਂ ਸੋਚਦੇ ਹਾਂ ਉਹ ਹੀ ਸਾਡੇ ਨਾਲ ਹੁੰਦਾ ਹੈ, ਕਿਉਂਕਿ ਅਸੀਂ ਉਹ ਥਾਟ ਲੈ ਰਹੇ ਹਾਂ। ਅਤੇ ਨਾਲ ਥਾਟ ਅਤੇ ਸੋਲ ਰਿਲੇਟ ਨੇ, ਹੈ ਨਾ। ਅਤੇ ਇੱਦਾਂ ਕਦੀ ਹੁੰਦਾ ਕਿ ਜੋ ਅਸੀਂ ਥਾਟ ਇਸ ਲਾਈਫ ਵਿੱਚ ਲੈ ਰਹੇ ਹਾਂ, ਇਸ ਜ਼ਿੰਦਗੀ ਵਿੱਚ ਲੈ ਰਹੇ ਹਾਂ, ਅਤੇ ਜਦੋਂ ਸਾਡਾ ਜ਼ਿੰਦਗੀ ਖਤਮ ਹੁੰਦੀ ਹੈ, ਅਸੀਂ ਇਸ ਸਰੀਰ ਤੋਂ ਨਿਕਲਦੇ ਹਾਂ, ਅਸੀਂ ਉਹ ਥਾਟ ਨਾਲ ਲੈ ਕੇ ਜਾਂਦੇ ਹਾਂ, ਬਿਕੋਜ਼ ਥਾਟ ਸਰੀਰ ਨੂੰ ਨਹੀਂ ਆ ਰਹੇ, ਸਾਡੀ ਸੋਲ ਨੂੰ ਆ ਰਹੇ ਨੇ, ਅਤੇ ਸੋਲ ਮਰਦੀ ਨਹੀਂ ਹੈ। ਬਿਲਕੁਲ ਗੁਰਬਾਣੀ, ਜੇ ਅਸੀਂ ਗੁਰਬਾਣੀ ਦੀ ਗੱਲ ਕਰੀਏ ਤੇ ਮਹਾਰਾਜ ਨੇ ਲਿਖਿਆ ਅੰਤਕਾਲ ਜੋ ਲక్ష్ਮੀ ਸਿਮਰੈ, ਅੰਤਕਾਲ ਜੋ ਇਸਤਰੀ ਸਿਮਰੈ, ਐਸੀ ਚਿੰਤਾ ਮੈਂ ਜੋ ਮਰੈ। ਉਹ ਲਿਖਿਆ ਵੀ ਹੈ, ਲక్ష్ਮੀ 'ਚ ਲਿਖਿਆ ਸੱਪ ਦੀ ਜੂਨ। ਉਹ ਸਾਰਾ ਕੁਛ ਕੀ ਹੈ? ਉਹ ਸੱਪ ਕਈ ਡਿਫਾਈਨ ਕਰਦੇ ਆ, ਅਸੀਂ ਉਹ ਡਿਫਾਈਨ ਨਹੀਂ ਕਰ ਸਕਦੇ, ਕਿਉਂਕਿ ਅਸੀਂ ਉਸ ਅਵਸਥਾ 'ਤੇ ਉਹ ਹਾਇਰਾਰਕੀਜ਼ ਨੂੰ ਦੇਖਣ ਵਾਲੀ ਅਵਸਥਾ ਨਹੀਂ ਹੋਈ। ਉਹ ਕੀ ਪਤਾ ਕਿਹੋ ਜਿਹੇ ਸੱਪ ਦੀ ਅਵਸਥਾ। ਹੁਣ ਕਈ ਹਿਊਮਨ ਫੋਰਮ ਦੇ ਵਿੱਚ ਬਹੁਤ ਜ਼ਹਿਰੀਲੇ ਨੇ, ਲੋਕਾਂ ਨੂੰ ਡੰਗ ਮਾਰ ਰਹੇ ਆ। ਸੋਲ ਜਿਹੜੀਆਂ ਉਹ ਟਰੈਵਲਸ ਕਰਦੀਆਂ ਰਹਿੰਦੀਆਂ। ਸੋਲ ਦੀ ਜਰਨੀ ਕਦੋਂ ਖਤਮ ਹੁੰਦੀ ਹੈ? ਰੱਬ ਨਾਲ ਇੱਕ ਹੋ ਹੁਣ ਜਾਂਦੇ ਆ। ਤੁਸੀਂ ਸਕੂਲ ਦੇ ਵਿੱਚੋਂ ਦੇਖੋ ਹਿਊਮਨ ਦੀ ਜਿਹੜੀ ਮੈਨੀਫੈਸਟੇਸ਼ਨ ਹੈ, ਗੋਡ ਨੇ ਆਪਣੀ ਫਾਰਮ ਵਰਗੀ ਬਣਾਈ ਹੈ। ਆਪਾਂ ਗੋਡ ਕਹਿ ਦਿੰਦੇ ਹਾਂ। ਹੁਣ ਗੋਡ ਦੀ ਫੁੱਲ ਫਾਰਮ ਆ ਜਨਰੇਟਰ, ਓਪਰੇਟਰ, ਡਿਸਟਰਕਟਰ। ਇੱਥੋਂ ਗੋਡ ਬਣਿਆ। ਬਟ ਗੋਡ ਆਪਣੇ ਆਪ ਦੇ ਵਿੱਚ ਵਰਡ ਉਸ ਐਂਟੀਟੀ ਨੂੰ ਡਿਫਾਈਨ ਕਰਨ ਦੇ ਲਈ ਕਾਫੀ ਨਹੀਂ ਹੈਗਾ। ਹੁਣ ਮਾਈਂਡ ਹੈ, ਬੋਡੀ ਹੈ, ਸੋਲ ਆ, ਇਹ ਤਿੰਨ ਚੀਜ਼ਾਂ ਨੇ। ਇਹ ਸਿੰਗਲ ਲਾਈਨ ਦੇ ਵਿੱਚ ਕਿਵੇਂ ਆਉਣਗੀਆਂ? ਹੁਣ ਕਿਸੇ ਬੰਦੇ ਨੂੰ ਪ੍ਰੋਬਲਮ ਆ, ਜਿਹੜਾ ਸਾਡਾ ਮੈਡੀਕਲ ਸਿਸਟਮ ਆ ਬੋਡੀ ਦੀਆਂ ਟੈਸਟਿੰਗਸ 'ਤੇ ਖੜਿਆ, ਕਿ ਅਸੀਂ ਕਦੇ ਇਮੈਜਿਨ ਕਰਦੇ ਹਾਂ। ਮੈਂ ਇੰਡੀਆ ਦੀ ਐਗਜ਼ਾਮਪਲ ਦੱਸਦਾ। ਫਿਜ਼ੀਸ਼ੀਅਨਸ ਜਿਹੜੇ ਨੇ ਉਹ ਸਿਰਫ ਔਰ ਸਿਰਫ ਇੱਕ ਬੋਡੀ ਦਾ ਅੰਦਾਜ਼ਾ ਲਾ ਸਕਦੇ ਆ। ਮਾਈਂਡ ਦੇ ਵਿੱਚ ਕੀ ਕੁਛ ਚੱਲ ਰਿਹਾ ਉਹ ਡਿਫਾਈਨ ਨਹੀਂ ਕਰ ਸਕਦੇ। ਹੋ ਸਕਦਾ ਜਿਹੜਾ ਡਾਕਟਰ ਇਲਾਜ ਕਰ ਰਿਹਾ ਉਹਦੀ ਆਪਣੀ ਮੈਂਟਲ ਹੈਲਥ ਇੰਨੀ ਸਹੀ ਨਾ ਹੋਵੇ। ਉਹ ਆਪਣੇ ਪ੍ਰੋਫੈਸ਼ਨ ਵਾਈਜ਼ ਗੁੱਡ ਹੈ, ਹੀ ਇਜ਼ ਹੈਵਿੰਗ ਦੈਟ ਐਜੂਕੇਸ਼ਨ, ਬਟ ਕੀ ਪਤਾ ਉਹ ਗ੍ਰਿਨਾਲਡੀ ਵਾਲੀ ਐਗਜ਼ਾਮਪਲ ਹੈ ਜਿਹੜੀ। ਹੁਣ ਇੱਕ ਲੈਟਿਨ ਫਰੇਬ ਹੈ, ਲਾਅ ਦੇ ਵਿੱਚ ਯੂਜ਼ ਕੀਤਾ ਜਾਂਦਾ, ਨੈਮੋ ਦੈਟ ਕਿਊਡ ਨੋਨ ਹੈਬਿਟ।
ਇਹਦੀ ਇੰਗਲਿਸ਼ ਟ੍ਰਾਂਸਲੇਸ਼ਨ ਹੈ, no one can give a better title than he himself has। ਹੁਣ ਜਿਹਦੇ ਕੋਲ ਜੋ ਆਪ ਨਹੀਂ ਹੈਗਾ, ਅਸੀਂ ਹੁਣ ਨਾਰਮਲੀ ਕੀ ਕਰਦੇ ਹਾਂ, ਅਸੀਂ ਸੋਚਦੇ ਹਾਂ ਕਿ ਮੈਂਟਲ ਹੈਲਥ ਤੋਂ, ਕਿਉਂਕਿ ਸਾਰਾ ਕੁਝ ਅੱਜ ਮੈਂਟਲ ਹੈਲਥ ਦੇ ਆਲੇ ਦੁਆਲੇ ਰਿਵੋਲਵ ਹੋ ਰਿਹਾ। ਹੁਣ ਤੁਸੀਂ ਮੰਨ ਲਓ ਕਰਨ ਜੀ ਇੱਕ ਫਾਈਨੈਂਸ਼ੀਅਲ ਪੋਸਿਟੀ ਫੇਸ ਕਰ ਰਹੇ ਹੋ, ਤੁਸੀਂ ਆਪਣੇ ਕਿਸੇ ਫਰੈਂਡ ਸਰਕਲ ਚੋਂ ਕਿਸੇ ਨੂੰ ਕਾਲ ਕਰੋ ਕਿ ਆਈ ਨੀਡ ਫਿਊ ਬਕਸ, ਉਹ ਤੁਹਾਡੇ ਨਾਲ ਸਿੰਪਥੀ ਜਤਾ ਦੇਵੇ। ਜੇ ਉਹਦੇ ਕੋਲ ਬਕਸ ਨਾ ਹੋਣ, ਪੈਸੇ ਨਾ ਹੋਣ, ਉਹ ਤੁਹਾਨੂੰ ਨਹੀਂ ਦੇ ਸਕਦਾ। ਉਹ ਸਿਰਫ ਕਹਿ ਸਕਦਾ ਕਿ ਹਾਂ ਮੈਂ ਕਿਸੇ ਤੋਂ ਪਤਾ ਕਰ ਲਾਂ। ਉਹ ਤੁਹਾਨੂੰ ਉਹੀ ਦੇ ਸਕਦਾ ਜਿਹਦੇ ਕੋਲ ਹੈਗੇ ਆ। ਉਸੇ ਤਰੀਕੇ ਦੇ ਨਾਲ ਜਿਹੜੀ ਹੈਪੀਨੈਸ ਹੈ, ਜਿਹੜਾ ਲਾਈਫ ਦਾ ਭੇਤ ਹੈ, ਉਹ ਨਾਰਮਲੀ ਅੱਜ ਦੀ ਡੇਟ 'ਚ ਕੀ ਚੱਲ ਰਿਹਾ, ਤੁਹਾਨੂੰ ਉਲਝਾ ਰਹੇ ਆ ਸਾਰੇ। ਐਟ ਦੀ ਐਂਡ ਕੀ ਹੈ, ਤੁਹਾਨੂੰ ਆਪਣੇ ਆਪ ਨੂੰ ਫੇਸ ਕਰਨਾ ਪੈਣਾ। ਅੰਦਰ ਦਾ ਜਿਹੜਾ ਛੋਟਾ ਜਿਹਾ ਬੱਚਾ ਹੈ, ਅੰਦਰ ਦੀ ਜਿਹੜੀ ਆਤਮਾ ਬਹੁਤ ਵਿਸ਼ਾਲ ਆ, ਉਹ ਛੋਟਾ ਜਿਹਾ ਬੱਚਾ ਬਣਾ ਕੇ ਰੱਖਿਆ ਹੋਇਆ ਸੀ ਉਹਨੂੰ ਮਾਈਂਡ ਦੇ ਨਾਲ। ਮਨ ਜੀਤੈ ਜਗ ਜੀਤ। ਹੁਣ ਮਾਈਂਡ ਹੈ, ਉਹ ਮਾਈਂਡ ਨੂੰ ਟ੍ਰੇਨ ਕਰਨਾ ਪੈਣਾ। ਉਹ ਮਾਈਂਡ ਹੈ ਜਿਹੜਾ, ਉਹ ਮਾਈਂਡ ਨੂੰ ਜਦੋਂ ਅਸੀਂ ਕਹਿੰਦੇ ਹਾਂ ਚੜ੍ਹਦੀ ਕਲਾ, ਹੁਣ ਤੁਸੀਂ ਇਹ ਪ੍ਰਿੰਸੀਪਲ ਸੁਣਿਆ ਹੋਣਾ, ਕਈਆਂ ਨੂੰ ਲੱਗਦਾ ਬਾਹਰਦਿਆਂ ਨੂੰ ਇਹਦੀ ਟ੍ਰਾਂਸਲੇਸ਼ਨ ਬਹੁਤ ਪੂਅਰ ਹੋਈ ਹੈ। ਕਿਸੇ ਨੂੰ ਲੱਗਦਾ ਵੀ ਬਸ ਚੜ੍ਹਦੀ ਕਲਾ ਦਾ ਮਤਲਬ ਹੈ ਪੋਜ਼ਿਟਿਵ ਮਾਈਂਡ ਸੈਟ। ਚੜ੍ਹਦੀ ਕਲਾ ਇੱਕ ਨਿਊਟਰਲ ਫੇਜ਼ ਹੈ ਜਿਹੜਾ ਪੋਜ਼ਿਟਿਵ ਨੈਗੇਟਿਵ ਦੇ ਵਿੱਚ ਡਿਫਾਈਨ ਹੀ ਨਹੀਂ ਹੋ ਸਕਦਾ। ਚੜ੍ਹਦੀ ਕਲਾ ਦੀ ਜੇ ਤੁਸੀਂ ਇੰਗਲਿਸ਼ ਟ੍ਰਾਂਸਲੇਸ਼ਨ ਕਰੋਗੇ, ਮਤਲਬ ਚੜ੍ਹਦੀ ਕਲਾ ਮਤਲਬ ਕਿ ਕਲਾ ਕੀ ਹੈ, ਦੇਖੋ ਇਹ ਜਿਹੜੀ ਸਾਰੀ ਜ਼ਿੰਦਗੀ ਹੈ ਇੱਕ ਖੇਡ ਹੈ। ਦਸ਼ਮੇਸ਼ ਪਿਤਾ ਨੇ ਆਪਣੀ, ਜੇ ਤੁਸੀਂ ਦਸਮ ਦੀ ਬਾਣੀ ਪੜ੍ਹਦੇ ਹੋ, ਬਚਿੱਤਰ ਨਾਟਕ ਲਿਖਿਆ। ਨਾਟਕ, ਉਹਦੇ ਵਿੱਚ ਪਾਤਰ ਹੁੰਦੇ ਆ ਨਾਟਕ 'ਚ। ਹੁਣ ਇੱਥੇ ਕੀ ਹੈ, ਅਸੀਂ ਜਦੋਂ ਕਿਸੇ ਵੀ ਚੀਜ਼ ਦੇ ਨੂੰ ਪਰਸਨਲ ਨਹੀਂ ਲੈਂਦੇ। ਸਾਡੀ ਮੈਂਟਲ ਹੈਲਥ ਜਿਹੜੀ ਹੈ ਨਾ, ਅਸੀਂ ਕਿਸੇ ਚੀਜ਼ ਨਾਲ ਵੀ ਅਟੈਚ ਨਹੀਂ ਹੁੰਦੇ। ਸਾਨੂੰ ਸਮਝ ਆ ਜਾਂਦਾ ਵੀ ਹਾਂ ਇਹ ਲੰਘ ਰਿਹਾ, ਬਸ ਇਹ ਪਾਸ ਆਨ ਹੋ ਰਿਹਾ। ਹੁਣ ਉਹੀ ਸਕੂਲ ਦਾ ਫੇਸ ਹੁੰਦਾ, ਕਾਲਜ ਦਾ ਹੁੰਦਾ, ਅਸੀਂ ਸਬਜੈਕਟਸ ਪੜ੍ਹਦੇ ਹਾਂ ਸਾਰੇ। ਉਹ ਪਹਿਲਾਂ ਸਾਨੂੰ ਕਲਾਸਿਸ ਲਾਉਣੀਆਂ ਪੈਂਦੀਆਂ, ਫਿਰ ਅਸੀਂ ਉਹਨਾਂ ਨੂੰ ਇੰਪਲੀਮੈਂਟ ਕਰਦੇ ਹਾਂ, ਉਸ ਤੋਂ ਬਾਅਦ ਅਸੀਂ ਛੱਡ ਦਿੰਦੇ ਹਾਂ। ਸਟੇਜਿਸ ਹੈ ਲਾਈਫ ਦੀਆਂ, ਅਵਸਥਾ ਕਹਿ ਦਿੰਦੇ ਹਾਂ ਜਿਹਨੂੰ ਆਪਾਂ। ਐਂਡ ਦੀ ਅਵਸਥਾ ਕੀ ਹੈ, ਜਦੋਂ ਤੁਸੀਂ ਹਰ ਇੱਕ ਚੀਜ਼ ਤੋਂ ਆਜ਼ਾਦ ਹੋ ਗਏ, ਕੰਪਲੀਟ ਡਿਟੈਚਮੈਂਟ ਆ ਗਈ ਤੁਹਾਡੇ 'ਚ। ਤੁਸੀਂ ਕੰਪਲੀਟਲੀ ਹਰ ਇੱਕ ਚੀਜ਼ ਦੇ ਨਾਲ ਤੁਸੀਂ ਕਨੈਕਟ ਤਾਂ ਹੋ ਜਾਂਦੇ ਹੋ, ਤੁਸੀਂ ਅਟੈਚ ਕਿਸੇ ਨਾਲ ਨਹੀਂ ਹੈਗੇ। ਉਸ ਲੈਵਲ ਤੇ ਤੁਸੀਂ ਜਿਹੜਾ ਆ ਜੋ ਇਮੈਜਿਨ ਕਰਦੇ ਹੋ, ਉਹ ਉਸੇ ਤਰੀਕੇ ਦੇ ਨਾਲ ਜਿਹੜਾ ਸੱਚ ਹੋ ਜਾਂਦਾ। ਉੱਥੇ ਰਹਿ ਕੇ ਵੀ ਕੀ ਹੈ, ਦੇਖੋ ਹੁਣ ਨਾਰਮਲੀ ਜੇ ਆਪਾਂ ਐਨਰਜੀਜ਼ ਦੀ ਗੱਲ ਕਰੀਏ, ਕਿ ਇੱਕ ਬੰਦਾ ਫਿਜ਼ੀਕਲੀ ਬਹੁਤ ਜ਼ਿਆਦਾ ਟ੍ਰੇਨ ਕਰ ਰਿਹਾ, ਉਸ ਤੋਂ ਬਾਅਦ ਅਗਲੀ ਚੀਜ਼ ਕੀ ਆਉਂਦੀ ਹੈ, ਪਾਵਰ ਨੂੰ ਸਾਂਭਣਾ ਆਉਣਾ ਚਾਹੀਦਾ। ਹੁਣ ਤੁਸੀਂ ਗੱਡੀ ਰਾਈਡ ਕਰ ਰਹੇ ਹੋ, ਤੁਸੀਂ ਜਦੋਂ ਕਰ ਰਹੇ ਹੋ 50 ਦੀ ਸਪੀਡ ਤੇ, ਤੁਸੀਂ ਮੁੜੋਗੇ, ਤੁਹਾਡੇ ਲਈ ਇੰਨਾ ਔਖਾ ਨਹੀਂ ਹੋਏਗਾ। ਜਦੋਂ ਤੁਸੀਂ ਉਹੀ ਗੱਡੀ 150 ਦੀ ਸਪੀਡ ਤੇ ਰਾਈਡ ਕਰਦੇ ਹੋਵੋਗੇ, a blink can be detrimental। ਇੱਕ ਪਲਕ ਦੇ ਝਪਕਦਿਆਂ ਕੁਛ ਵੀ ਹੋ ਸਕਦਾ। ਔਰ ਇਸ ਤਰੀਕੇ ਨਾਲ ਬੈਲੈਂਸ ਬਣਾਇਆ ਹੋਇਆ, ਜਿਹੜੇ ਬੰਦੇ ਕੋਲ, ਕਈਆਂ ਕੋਲ ਪੈਸਾ ਨਹੀਂ ਹੈਗਾ, ਮੈਂਟਲ ਸਪੇਸ ਬਹੁਤ ਅਲਟੀਮੇਟ ਹੈ। ਜਿਨ੍ਹਾਂ ਕੋਲ, ਤੁਸੀਂ ਬਿਮਾਰੀਆਂ ਦੇਖ ਲਓ, ਹੁਣ ਡਾਇਬਟੀਜ਼ ਹੈ, ਡਾਇਬਟੀਜ਼ ਦੇ ਵਿੱਚ ਤੁਸੀਂ ਸਾਦਗੀ ਵਾਲਾ ਖਾਣਾ ਖਾਣਾ ਸ਼ੁਰੂ ਕਰ ਦਿਓ, ਫੈਟਸ ਘੱਟ ਲੈ ਲਓ, ਤੁਹਾਡੀ ਡਾਇਬਟੀਜ਼ ਠੀਕ ਹੋ ਜਾਂਦੀ ਹੈ। ਅੱਜ ਦੀ ਡੇਟ 'ਚ ਹਰ ਚੀਜ਼ ਕਾਰਸੀਨੋਜੈਨਿਕ ਹੈ, ਕੈਂਸਰਸ ਹੈ। ਕਿਉਂ ਹੈ? ਅਸੀਂ ਹਰ ਚੀਜ਼ ਨੂੰ ਰਿਫਾਈਨ ਕਰੀ ਜਾ ਰਹੇ ਹਾਂ। ਹੁਣ ਅਸੀਂ ਹੋਲ ਫੂਡਸ ਵੱਲ ਆ ਰਹੇ ਹਾਂ, ਹੋਲ ਡਾਈਟਸ ਵੱਲ ਆ ਰਹੇ ਹਾਂ। ਹੁਣ ਬਾਬੇ ਨਾਨਕ ਨੇ ਖੇਤੀ ਕੀਤੀ, ਫਾਰਮਿੰਗ ਕੀਤੀ,
ਉਹ ਲਾਈਫ ਸਟਾਈਲ ਕਿਉਂ ਵਧੀਆ ਸੀ? ਤੁਸੀਂ ਪੁਰਾਣੀ ਗੱਲ ਕਰਦੇ ਸੀ, ਅਸੀਂ ਕੁਦਰਤ ਨਾਲ ਅਟੈਚ ਸੀ। ਮੀਂਹ ਕਿਹਦੇ ਹੱਥ 'ਚ ਹੈ? ਕੱਲਾ ਇੰਡੀਆ ਪੰਜਾਬ ਇਹਦੀ ਨਹੀਂ, ਇੰਨਾ ਕੁ ਛੋਟਾ ਜਿਹਾ ਥੋੜੀ ਹੈ ਖਾਲਸੇ ਦਾ ਸੰਕਲਪ। ਪੂਰੀ ਲੋਕਾਈ, ਪੂਰਾ ਗਲੋਬ ਹੈ ਜਿਹੜਾ। ਤੁਸੀਂ ਵਾਈਕਿੰਗਸ ਦੀ ਗੱਲ ਕਰ ਲਓ, ਤੁਸੀਂ ਰੋਮਨਸ ਦੀ ਗੱਲ ਕਰ ਲਓ, ਤੁਸੀਂ ਗ੍ਰੀਸ ਦੀ ਗੱਲ ਕਰ ਲਓ, ਥੰਡਰ ਗੋਡ ਸੀ ਉਹਨਾਂ ਦਾ, ਅਲੱਗ-ਅਲੱਗ ਗੋਡ ਸੀਗੇ, ਨੇਚਰ ਦੇ ਨਾਲ ਜੁੜੇ ਹੋਏ ਸੀ। ਅੱਜ ਦੀ ਡੇਟ ਦੇ ਵਿੱਚ ਕੀ ਹੈ, ਗਰੀਡ ਜਿਹੜੀ ਆ ਉਹ ਬਹੁਤ ਜ਼ਿਆਦਾ ਹਾਵੀ ਹੋ ਗਈ ਆ। ਹਰ ਇੱਕ ਯੁੱਗ ਜਿਹੜਾ ਕਹਿੰਦੇ ਆ, ਮਤਲਬ ਇੱਕ ਯੁੱਗ ਹੋਇਆ, ਦੂਜਾ ਯੁੱਗ ਹੋਇਆ, ਤੀਜਾ, ਹਰ ਇੱਕ ਯੁੱਗ ਦੀਆਂ ਅਲੱਗ-ਅਲੱਗ ਸਮੱਸਿਆਵਾਂ ਨੇ। ਇਹਨਾਂ ਚੀਜ਼ਾਂ ਨੂੰ ਜੇ ਤੁਸੀਂ ਵੇਦਾਂ ਸ਼ਾਸਤਰਾਂ ਦੇ ਅਕੋਰਡਿੰਗਲੀ ਦੇਖੋ, ਤੇ ਜਿਹੜਾ ਇਸ ਵੇਲੇ ਯੁੱਗ ਚੱਲ ਰਿਹਾ, ਕਲਯੁੱਗ ਚੱਲ ਰਿਹਾ, ਕਿਸੇ ਵੇਲੇ ਕੋਈ ਅੱਗੇ ਰਿਹਾ, ਕਿਸੇ ਵੇਲੇ ਕੋਈ ਅੱਗੇ ਰਿਹਾ। ਇਹ ਜਿਹੜਾ ਯੁੱਗ ਆ, ਇਸ ਯੁੱਗ ਦੀਆਂ ਅਲੱਗ ਜਿਹੜੇ ਚੈਲੰਜਿਸ ਨੇ, ਸਟਰੈਂਥਸ ਵੀ ਅਲੱਗ ਨੇ। ਕਿਉਂਕਿ ਨਾਰਮਲੀ ਕੀ ਹੁੰਦਾ, ਜਿਹੜੀ ਚੀਜ਼ ਜਿੰਨੀ ਜ਼ਿਆਦਾ ਚੈਲੰਜਿੰਗ ਹੁੰਦੀ ਹੈ, ਉਹਦੇ ਵਿੱਚ ਉਨਾ ਹੀ ਜ਼ਿਆਦਾ ਸਕੋਪ ਵੀ ਲੁਕਿਆ ਹੁੰਦਾ। ਇਹ ਸਾਰੀਆਂ ਚੀਜ਼ਾਂ, ਟਾਈਮ ਹੋ ਗਿਆ, ਆਹ ਚੀਜ਼ਾਂ ਹੋ ਗਈਆਂ, ਇਹ ਸਿਰਫ ਔਰ ਸਿਰਫ ਫਿਜ਼ੀਕਲ ਰਿਆਲਮ ਦੇ ਵਿੱਚ ਨੇ। ਜੋ ਵੀ ਜੰਗਾਂ ਹੋ ਰਹੀਆਂ ਦੇਸ਼ਾਂ ਦੇ ਵਿੱਚ, ਜੋ ਵੀ ਵਾਰਸ ਹੋ ਰਹੀਆਂ, ਕੀ ਇਹ ਗੁਰਬਾਣੀ ਵਿੱਚ ਲਿਖਿਆ? ਤੇ ਜੇ ਲਿਖਿਆ ਤੇ ਕਿਉਂ ਲਿਖਿਆ? ਜੀ ਜੀ ਜੀ, ਦੇਖੋ, ਹਰ ਕੋਈ ਚੀਜ਼ ਜੋ ਇਸ ਦੁਨੀਆ ਵਿੱਚ ਹੁੰਦੀ ਹੈ, ਜਾਂ ਹੋ ਰਹੀ ਹੈ, ਜਾਂ ਹੋ ਚੁੱਕੀ ਹੈ, ਇਹ ਪਰਮੇਸ਼ਰ ਵਾਹਿਗੁਰੂ ਜੀ ਦੇ ਹੁਕਮ ਵਿੱਚ ਹੀ ਹੁੰਦਾ। ਤੇ ਜੋ ਵੀ ਪ੍ਰਮਾਤਮਾ ਦੇ ਹੁਕਮ ਵਿੱਚ ਹੁੰਦਾ, ਉਹਨੂੰ ਹੀ ਆਪਾਂ ਕਹਿੰਦੇ ਕਿ ਪ੍ਰਮਾਤਮਾ ਦੀ ਰਜ਼ਾ ਵਿੱਚ ਹੋ ਰਿਹਾ। ਠੀਕ ਹੈ, ਰਜ਼ਾ ਆਪਾਂ ਨੂੰ ਕਹਿੰਦੇ ਜੋ ਚੀਜ਼ ਕਿਸੇ ਦੀ ਖੁਸ਼ੀ ਨਾਲ ਹੋ ਰਹੀ ਆ। ਹੁਣ ਆਪਾਂ ਇੱਕ ਗੱਲ ਥੋੜ੍ਹੀ ਜਿਹੀ, ਇਹ ਜਿਹੀ ਗੱਲ ਨਹੀਂ, ਥੋੜ੍ਹੀ ਹਜਮ ਕਰਨ ਲਈ ਔਖੀ ਆ ਕਿ ਹੁਣ ਦੇਖੋ ਦੁਨੀਆ ਵਿੱਚ ਕਿੰਨਾ ਕੁਛ ਹੋ ਰਿਹਾ। ਹਾਂਜੀ, ਹੁਣ ਜੇ ਆਪਾਂ ਗਾਜ਼ਾ ਦੀ ਗੱਲ ਕਰੀਏ, ਇਜ਼ਰਾਈਲ ਦੀ ਗੱਲ ਕਰੀਏ, ਇਹ ਤਾਂ ਹੁਣ ਅਯੋਕੇ ਸਮੇਂ ਦੀ ਗੱਲ ਹੈ, ਪਰ ਇਹ ਤੋਂ ਪਹਿਲਾਂ ਵੀ ਕਿੰਨਾ ਕੁਛ ਹੋ ਚੁੱਕਿਆ ਹੋਇਆ। ਤੇ ਖਾਸ ਕਰਕੇ ਸਾਨੂੰ ਪੰਜਾਬੀਆਂ ਹੋਣ ਦੇ ਨਾਤੇ ਸਾਨੂੰ ਵੀ ਬਹੁਤ ਪਤਾ ਕਿ ਸਾਡੇ ਨਾਲ ਕਿੰਨਾ ਹੋਇਆ ਆ। ਤੇ ਆਪਾਂ ਮਨੁੱਖਤਾ ਇੱਕ ਜ਼ਰੂਰ ਸਵਾਲ ਹੁੰਦਾ ਕਿ ਕਿਉਂ, ਕਿ ਪਰਮਾਤਮਾ ਕਿਉਂ ਕਰਦਾ ਪਿਆ ਨਾ, ਇਹ 'ਚ ਕੋਈ ਇੰਨਾ ਨੁਕਸਾਨ ਹੋ ਰਿਹਾ ਇਨਸਾਨ ਦਾ, ਇੰਨਾ ਦੁੱਖ ਮਿਲ ਰਿਹਾ, ਬੱਚੇ ਮਰ ਰਹੇ ਆ, ਹੋਰ ਧੀਆਂ ਭੈਣਾਂ ਦਾ ਕਿੰਨਾ ਕੁਛ ਹੋ ਰਿਹਾ। ਤੇ ਇਹ ਸਵਾਲ ਕੁਛ ਸਿੱਧਾਂ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਪੁੱਛਿਆ ਸੀ। ਜਿਹੜੇ ਸਿੱਧ ਸਨ ਉਹ ਬਹੁਤ ਕਮਾਈ ਵਾਲੇ ਸੀ, ਕਾਫੀ ਉਹਨਾਂ ਨੇ ਤਪ ਕਰਕੇ, ਜਪ ਕਰਕੇ ਉਹਨਾਂ ਨੇ ਆਪਣੀਆਂ ਉਮਰਾਂ ਵਧਾਈਆਂ ਸੀ, ਪਰ ਉਹ ਆਪਣੇ ਤਰੀਕੇ ਨਾਲ ਲੱਗੇ ਹੋਏ ਸੀ, ਭਗਤੀ ਕਰਦੇ ਸੀ। ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਸਿੱਧਾਂ ਨੂੰ ਮਿਲੇ, ਸਮੇਰ ਪਰਬਤ ਉੱਤੇ ਇੱਕ ਬਹੁਤ ਵੱਡਾ ਪਹਾੜ ਸੀ, ਉੱਥੇ ਗੁਰੂ ਸਾਹਿਬ ਜੀ ਗਏ ਤੇ ਸਿੱਧਾਂ ਨੂੰ ਮਿਲੇ। ਤੇ ਸਿੱਧ ਪੁੱਛਦੇ ਸੀ ਮਹਾਰਾਜ ਕਿ ਇੱਥੇ ਸਾਨੂੰ ਕਿੰਨੀ ਦੇਰ ਹੋ ਗਈ ਆਪਾਂ ਜਪ ਤਪ ਕਰਦੇ ਪਏ ਹਾਂ, ਤੇ ਸਾਡੀ ਮਨ ਦੀ ਭੁੱਖ, ਸਾਡੀ ਮਨ ਦੀ ਸਿਆਣਪ ਤੇ ਸਾਡੀ ਮਨ ਦੀ ਚੰਚਲਤਾ ਇਹ ਦੂਰ ਨਹੀਂ ਹੋ ਰਹੀ। ਤੇ ਇਹ ਜਿਹੜੇ ਸਵਾਲ ਹੈਗੇ ਨੀ, ਆਪਾਂ ਰੋਜ਼ ਪੜ੍ਹਦੇ ਹਾਂ ਸਵੇਰੇ ਉੱਠ ਕੇ ਅੰਮ੍ਰਿਤ ਵੇਲੇ ਜਪਜੀ ਸਾਹਿਬ ਦੀ ਬਾਣੀ ਵਿੱਚ, ਤੇ ਉਹ ਸਵਾਲ ਹੈ, ਸੋਚ ਨਾ ਹੋਵੇ ਜੇ ਸੋਚੀ ਲੱਖ ਵਾਰ। ਇਹ ਸਵਾਲ ਸਿੱਧਾਂ ਨੇ ਪੁੱਛਿਆ ਸੀ ਕਿ ਮਹਾਰਾਜ, ਸੋਚ ਹੁੰਦੇ ਪਵਿੱਤਰਤਾ, ਸ਼ੁੱਧਤਾ। ਮਹਾਰਾਜ ਕਹਿੰਦੇ, ਸਿੱਧ ਬੋਲਦੇ ਮਹਾਰਾਜ ਨੂੰ ਕਿ ਮਹਾਰਾਜ ਜਿਹੜੀ ਮਨ ਦੀ ਮੈਲ ਹੈ ਇਹ ਦੂਰ ਨਹੀਂ ਹੋ ਰਹੀ। ਭੁੱਖਿਆ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਪਾਰ। ਮਹਾਰਾਜ ਮਨ ਦੀ ਭੁੱਖ ਨਹੀਂ ਉਤਰੀ। ਸਹਿ ਸਿਆਣਪਾ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ। ਕਿ ਕਿੰਨੀਆਂ ਸਿਆਣਪਾ, ਸਾਡਾ ਮਨ ਬੋਲਦਾ ਹੀ ਰਹਿੰਦਾ ਹਰ ਵੇਲੇ, ਕਿ ਮਨ ਆਪਣੀ ਚਲਾਕੀ ਚਲਾਉਂਦਾ ਰਹਿੰਦਾ ਕਿ ਮੈਂ ਸਿਆਣਾ, ਮੈਂ ਕੋਈ ਇਆਣਾ ਨਹੀਂ ਹੈਗਾ, ਮੇਰੇ ਵਿੱਚ ਬਹੁਤ ਗੁਣ ਹੈਗੇ ਆ। ਇਸ ਤਰੀਕੇ ਨਾਲ ਉਹਨਾਂ ਨੇ ਕਾਫੀ ਸਵਾਲ ਪੁੱਛੇ, ਤੇ ਅਖੀਰ ਤੇ ਜਾ ਕੇ ਉਹਨਾਂ ਨੇ ਪੁੱਛਿਆ, ਕਿਵ ਸਚਿਆਰਾ ਹੋਈ ਹੈ, ਕਿਵ ਕੂੜਾ ਟੁੱਟਾ ਪਾਰ। ਮਹਾਰਾਜ ਸਚਿਆਰ ਕਿਵੇਂ ਬਣੀ? ਅੱਜ ਵੀ ਆਪਾਂ ਕਹਿੰਦੇ ਹਾਂ, ਖਾਸ ਕਰਕੇ ਸਾਡੇ ਸਮਾਜ ਵਿੱਚ ਆਪਾਂ ਬੱਚਿਆਂ ਨੂੰ ਕਹਿੰਦੇ ਕਿ ਤੁਸੀਂ ਸੱਚੇ ਬਣੋ, ਸੱਚੇ ਦਿਲ ਵਾਲੇ ਬਣੋ, ਹਨਾ, ਦਿਲ ਸਾਫ਼ ਰੱਖੋ। ਤੇ ਇਹੀ ਸਵਾਲ ਉਹਨਾਂ ਨੇ ਪੁੱਛਿਆ ਸੀ, ਕਿਵ ਸਚਿਆਰਾ ਹੋਈ ਹੈ, ਕਿਵੇਂ ਸਚਿਆਰ ਬਣੀ ਹੈ? ਕਿਵ ਕੂੜਾ ਟੁੱਟਾ ਪਾਲ। ਕੂੜਾ ਹੁੰਦਾ ਮਤਲਬ ਮੈਲ, ਇਹ ਜਿਹੜਾ
ਇੱਕ ਕੰਧ ਸਾਡੇ ਅੱਗੇ ਖੜੀ ਹੋਈ ਹੈ ਮੈਲ ਦੀ, ਇਹਨੂੰ ਕਿਵੇਂ ਆਪਾਂ ਤੋੜੀਏ? ਤੇ ਗੁਰੂ ਸਾਹਿਬ ਨੇ ਉੱਤਰ ਦਿੱਤਾ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾ। ਇਹ ਗੁਰਬਾਣੀ ਦਾ ਪਹਿਲਾ ਉੱਤਰ ਹੈ। ਤੇ ਪਹਿਲੇ ਉੱਤਰ ਵਿੱਚ ਗੁਰੂ ਸਾਹਿਬ ਨੇ ਕਿਹਾ ਕਿ ਹੁਕਮ ਰਜਾ ਵਿੱਚ ਚੱਲੋ। ਜੋ ਹੀ ਪਰਮਾਤਮਾ ਦੀ ਹੁਕਮ ਹੈ, ਜੋ ਹੀ ਪਰਮਾਤਮਾ ਦਾ ਰਜਾ ਹੈ, ਜੋ ਹੀ ਪਰਮਾਤਮਾ ਕਰਦਾ ਉਹਦੇ ਨਾਲ ਚੱਲੋ। ਤੇ ਇਹ ਕਰਨਾ ਬਹੁਤ ਔਖਾ ਹੈ, ਕਿਉਂਕਿ ਸਾਨੂੰ ਜਦੋਂ ਆਪਾਂ ਸੁੱਖਾਂ ਦੀ ਦੁਨੀਆ ਵਿੱਚ ਤੁਰਦੇ ਹਾਂ ਤੇ ਉਹ ਤਾਂ ਬਹੁਤ ਸੌਖਾ ਕਿ ਦੇਖੋ ਜੀ ਸਾਨੂੰ ਪਰਮਾਤਮਾ ਦੀ ਰਜਾ ਨਾਲ ਗੱਡੀ ਮਿਲੀ, ਘਰ ਮਿਲਿਆ, ਨੌਕਰੀ ਮਿਲੀ, ਬੱਚੇ ਮਿਲੇ, ਵਿਆਹ ਹੋਇਆ। ਜਦੋਂ ਖੁਸ਼ੀ ਦਾ ਮੌਕਾ ਹੁੰਦਾ ਤੇ ਕੋਈ ਉਤਸਵ ਹੁੰਦਾ, ਪਤਾ ਕਹਿੰਦੀ ਹੈ ਮਹਾਰਾਜ ਦੇ ਹੁਕਮ ਨਾਲ ਬਹੁਤ ਵਧੀਆ ਹੋ ਗਿਆ। ਪਰ ਜਦੋਂ ਕੋਈ ਪੁਰਾਣੀ ਚੜ੍ਹਾਈ ਕਰਦਾ ਜਾਂ ਕੋਈ ਦੁੱਖ ਦਾ ਸਮਾਂ ਬਣਦਾ, ਫਿਰ ਆਪਾਂ ਕੀ ਕਹਿੰਦੇ ਆ? ਭਾਣਾ ਵਾਪਰਿਆ, ਕਿ ਭਾਣਾ ਵਾਪਰ ਗਿਆ ਜੀ। ਉਸ ਵੇਲੇ ਆਪਾਂ ਦੇਖੋ ਸ਼ਬਦ ਉਹੀ ਹੈ, ਹੁਕਮ ਤੇ ਭਾਣਾ ਦਾ ਅਰਥ ਤਾਂ ਦੋਨੋਂ ਤਾਂ ਸੇਮ ਹੈ। ਇਹ ਤਾਂ ਪਰਾਈਵਾਚੀ ਸ਼ਬਦ ਹੈਗੇ ਆ, ਦੇਰ ਸਿਨੋਨਿਮਸ। ਦੋਨੋਂ ਸ਼ਬਦ ਦਾ ਕੋਈ ਅਰਥ ਵਿੱਚ ਫਰਕ ਨਹੀਂ ਹੈ, ਪਰ ਸਾਡਾ ਬੋਲਣ ਦਾ ਤਰੀਕਾ ਵਿੱਚ ਫਰਕ ਪੈ ਜਾਂਦਾ ਹੈ। ਕਿਉਂਕਿ ਸਾਨੂੰ ਲੱਗਦਾ ਕਿ ਇਸ ਵੇਲੇ ਜਦੋਂ ਜੋ ਚੀਜ਼ ਸਾਡੇ ਨਾਲ ਵਰਤ ਰਹੀ ਹੈ, ਇਹ ਜਿਹੜਾ ਦੁੱਖ ਦੀ ਘੜੀ ਸਾਡੇ ਨਾਲ ਵਰਤ ਰਹੀ ਹੈ, ਇਹ ਹੋਣੀ ਨਹੀਂ ਚਾਹੀਦੀ ਸੀ। ਇਹ ਚਲੋ ਹੁਣ ਹੋ ਗਈ, ਆਪਾਂ ਹੁਣ ਕੁਛ ਕਰ ਨਹੀਂ ਸਕਦੇ, ਪਰ ਇਹ ਹੋਣੀ ਨਹੀਂ ਚਾਹੀਦੀ ਸੀ। ਸੋ ਦਰਅਸਲ ਇਹ ਜਿਹੜੀ ਗੱਲ ਹੈਗੀ ਨਹੀਂ, ਆਪਾਂ ਅੰਗਰੇਜ਼ੀ ਦਾ ਇੱਕ ਸ਼ਬਦ ਮੈਂ ਵਰਤਾਂ, ਸਬਜੈਕਟਿਵ। ਇਹ ਜਿਹੜੀ ਗੱਲ ਹੈਗੀ ਨਹੀਂ ਸਬਜੈਕਟਿਵ ਹੈ। ਸਬਜੈਕਟਿਵ ਦਾ ਮਤਲਬ ਕਿ ਸਾਨੂੰ ਜੋ ਚੀਜ਼ ਚੰਗੀ ਲੱਗਦੀ ਹੈ, ਸਾਨੂੰ ਜੋ ਚੀਜ਼ ਮਾੜੀ ਲੱਗਦੀ ਹੈ, ਉਹ ਸਾਡੇ ਬੁੱਧੀ ਦੇ ਅਨੁਸਾਰ ਹੈ। ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ, ਤੇ ਮੈਨੂੰ ਪਤਾ ਕਿ ਮੈਂ ਥੋੜ੍ਹਾ ਜਿਹਾ ਟਾਈਮ ਜ਼ਿਆਦਾ ਲੈ ਰਿਹਾ। ਤੁਹਾਡਾ ਸਵਾਲ ਸੀ ਗੁਰਬਾਣੀ ਵਿੱਚ ਜੇ ਲਿਖਿਆ ਜਾਂ ਨਹੀਂ, ਪਰ ਇਹਦਾ ਉੱਤਰ ਦੇਣ ਲਈ ਮੈਨੂੰ ਥੋੜ੍ਹਾ ਜਿਹਾ ਇਹਦਾ ਖੁਲਾਸਾ ਕਰਨਾ ਪੈਣਾ ਵਿਸਥਾਰ ਵਿੱਚ। ਮੈਂ ਹਾਂਜੀ, ਕਿਉਂਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਜਿਹੜੀ ਫਿਲਾਸਫੀ ਹੈ, ਇਹ ਬਹੁਤ ਹੀ ਜ਼ਿਆਦਾ ਡੂੰਘਾਈ ਵਿੱਚ ਜੇ ਕੋਈ ਸਿੱਖ ਚੱਲੇ ਤਾਂ ਸਮਝ ਵਿੱਚ ਲੱਗਦੀ ਹੈ। ਹੁਣ ਗੱਲ ਇਹ ਹੈ ਕਿ ਸਾਨੂੰ ਜੋ ਚੀਜ਼ ਚੰਗੀ ਲੱਗਦੀ, ਸਾਨੂੰ ਜੋ ਚੀਜ਼ ਮਾੜੀ ਲੱਗਦੀ, ਉਹ ਸਾਡੇ ਬੁੱਧੀ ਅਨੁਸਾਰ ਹੈ। ਮੈਂ ਹੁਣ ਇੱਕ ਤੁਹਾਨੂੰ ਉਦਾਹਰਨ ਦਿੰਦਾ। ਇੱਕ ਸੱਪਣੀ ਹੈ, ਹਾਂਜੀ, ਸੱਪ ਹੈ, ਨਾਗਣੀ ਹੈ, ਉਹਨੂੰ ਆਪਣੇ ਪਤੀ ਦਾ ਪਿਆਰ ਹੈ। ਜੇ ਸਾਡੇ ਘਰ ਵਿੱਚ ਉਹਦਾ ਪਤੀ ਆ ਜੇ, ਭਾਵ ਕਿ ਉਹ ਸੱਪ ਆ ਜੇ ਸਾਡੇ ਘਰ, ਆਪਾਂ ਤਾਂ ਉਹਨੂੰ ਮਾਰਾਂਗੇ, ਪੱਥਰ ਲੈ ਕੇ ਉਹਨੂੰ ਮਾਰਾਂਗੇ ਜਾਂ ਕਿਸੇ ਤਰੀਕੇ ਨਾਲ ਉਹਨੂੰ ਨਿਕਾਲ ਦੇਂਗੇ। ਸਾਡੇ ਵਾਸਤੇ ਇਹ ਚੀਜ਼ ਗੰਦੀ ਹੈ ਜਾਂ ਸਾਡੇ ਵਾਸਤੇ ਇਹ ਚੀਜ਼ ਮਾੜੀ ਹੈ ਜੇ ਸੱਪ ਸਾਡੇ ਘਰ ਵਿੱਚ ਆ ਜੇ। ਪਰ ਉਹ ਸੱਪਣੀ ਵਾਸਤੇ ਜਿਸ ਦਾ ਉਹ ਪਤੀ ਹੈ, ਜੇ ਆਪਾਂ ਉਹ ਸੱਪ ਨੂੰ ਮਾਰ ਦਈਏ, ਉਹ ਸੱਪਣੀ ਵਾਸਤੇ ਉਹ ਚੀਜ਼ ਮਾੜੀ ਹੈ, ਪਰ ਸਾਡੇ ਵਾਸਤੇ ਚੰਗੀ ਹੈ। ਹਾਂਜੀ, ਸੋ ਮਤਲਬ ਜੋ ਸਾਡੇ ਵਾਸਤੇ ਚੰਗਾ, ਇਹ ਜ਼ਰੂਰੀ ਨਹੀਂ ਹੈ ਕਿ ਸਾਰਿਆਂ ਵਾਸਤੇ ਚੰਗਾ ਹੋਵੇ। ਹੁਣ ਇੱਕ ਸਿੱਖ ਹਰ ਵੇਲੇ ਹਰ ਦਰਬਾਰ ਵਿੱਚ ਇੱਕ ਅਰਦਾਸ ਕਰਦਾ, ਤੇ ਅਰਦਾਸ ਵਿੱਚ ਹਰ ਸਿੱਖ ਦਾ ਅਰਦਾਸ ਇਹ ਸੇਮ ਪੰਕਤੀ ਨਾਲ ਐਂਡ ਹੁੰਦੀ ਹੈ, ਤੇ ਉਹ ਇਹ ਆ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਉਹਦੇ ਵਿੱਚ ਸ਼ਬਦ ਵਰਤੇ ਜਾਂਦਾ ਭਲਾ, ਕਿ ਮਹਾਰਾਜ ਤੁਹਾਡੇ ਭਾਣੇ ਵਿੱਚ ਸਾਰਿਆਂ ਦਾ ਭਲਾ ਹੈ, ਸਾਰਿਆਂ ਦਾ ਭਲਾ ਹੈ। ਇਹਦਾ ਮਤਲਬ ਇਹ ਹੈ ਕਿ ਜੋ ਵੀ ਕੋਈ ਚੀਜ਼ ਚੱਲ ਰਹੀ ਹੈ, ਜੋ ਵੀ ਕੋਈ ਚੀਜ਼ ਹੋ ਰਹੀ ਹੈ, ਪੱਤੇ ਪੱਤੇ ਤੋਂ ਲੈ ਕੇ ਉਹ ਮਹਾਰਾਜ ਦੇ ਭਾਣੇ ਵਿੱਚ ਹੈ, ਤੇ ਜੋ ਭਾਣੇ ਵਿੱਚ ਹੁੰਦਾ ਉਹ ਹੀ ਭਲਾ ਹੈ। ਜੰਗਾਂ ਵੀ ਉਹ ਹੀ ਭਲਾ ਹੈ, ਵਾਰਸ ਵੀ। ਹਾਂਜੀ, ਵਾਰਸ ਹੋਵੇ, ਜੋ ਮਰਜ਼ੀ ਹੋਵੇ, ਉਹਨੂੰ ਭਲਾ ਹੀ ਮਹਾਰਾਜ ਨੇ ਆਖਿਆ ਗੁਰਬਾਣੀ ਵਿੱਚ। ਇਹਨੂੰ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਇਹ ਗੱਲ ਨੂੰ ਹਜ਼ਮ ਕਰਨਾ ਔਖੀ ਹੈ, ਕਿਉਂਕਿ ਸਾਡੇ ਮੁਤਾਬਿਕ ਜੰਗ ਯੁੱਧ ਜਾਂ ਇਹ ਦੇਖੋ ਇਹ ਚੀਜ਼ ਹੋ ਰਹੀ, ਇਹ ਗਲਤ ਹੈ, ਹਨਾ। ਤੇ ਹੋਣਾ ਵੀ ਚਾਹੀਦਾ ਕਿ ਦੇਖੋ, ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਾਂ ਕਿ ਹਰ ਜਿਹੜਾ ਕੋਈ ਵੀ ਸਿਧਾਂਤ ਹੈ, ਉਹਦੇ ਦੋ ਪੱਖ ਹੁੰਦੇ ਦੇਖਣ ਵਾਸਤੇ। ਇੱਕ ਜਿਹੜਾ ਪੱਖ ਮੈਂ ਤੁਹਾਨੂੰ ਹੁਣ ਦੱਸ ਰਿਹਾ, ਇਹ ਡਿਵਾਈਨ ਪੱਖ ਹੈ। ਇਹ ਮਤਲਬ ਕਹਿ ਲਈਏ ਆਪਾਂ ਕਿ ਪਰਮਾਤਮਾ ਦੇ ਭਾਣੇ ਦੀ ਗੱਲ ਕਰੀਏ, ਜਾਂ ਇਹ ਬਹੁਤ ਉੱਤਮ ਗੱਲ ਹੈ, ਤੇ ਉਹ ਸਾਡੇ ਮਨੁੱਖਾਂ ਵਾਸਤੇ, ਜਾਂ ਮੈਂ ਆਪਣੀ ਗੱਲ ਕਰਾਂ, ਮੇਰੇ ਵਾਸਤੇ ਇੱਕ ਕਿਤਾਬੀ ਗਿਆਨ ਹੈ। ਇਹ ਮੇਰਾ ਅਨੁਭਵ ਨਹੀਂ ਹੈ, ਇਹ ਜੋ ਮੈਂ ਕਿਤਾਬਾਂ 'ਚ ਪੜ੍ਹਿਆ ਜਾਂ ਜੋ ਮੈਨੂੰ ਸਮਝ ਲੱਗੀ ਗੁਰਬਾਣੀ 'ਚੋਂ, ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਮੈਂ। ਪਰ ਜੇ ਆਪਾਂ ਆਪਣੀ ਲੈਵਲ ਤੇ ਗੱਲ ਕਰੀਏ, ਫਿਰ ਗੁਰੂ ਸਾਹਿਬ ਨੇ ਸਾਨੂੰ ਕੋਈ ਨਿਯਮ ਦੱਸੇ ਆ, ਕੋਈ ਮਰਿਆਦਾ ਵੀ ਦੱਸੀ ਹੋਈ ਆ ਕਿ ਗੋ ਗਰੀਬ ਦੀ ਰਕਸ਼ਾ ਕਰਨੀ ਆ।
ਇਹ ਸਾਨੂੰ ਗੁਰੂ ਸਾਹਿਬ ਨੇ ਖਾਲਸੇ ਨੂੰ ਇਹ ਮਰਿਆਦਾ ਬਣੀ ਹੋਈ ਹੈ ਕਿ ਜਿੱਥੇ ਹੀ ਅਨਿਆਈ ਹੋ ਰਿਹਾ, ਜਿੱਥੇ ਹੀ ਕਿਸੇ ਨਾਲ ਧੱਕਾ ਹੋ ਰਿਹਾ, ਜਿੱਥੇ ਹੀ ਕਿਸੇ ਗਰੀਬ ਦੀ ਪੱਤ ਲੁੱਟੀ ਜਾ ਰਹੀ ਹੈ, ਉੱਥੇ ਖਾਲਸੇ ਨੇ ਤੇਗ ਫੜ ਕੇ ਜੂਝਣਾ ਹੈ, ਉੱਥੇ ਖਾਲਸੇ ਨੇ ਉਸ ਦੀ ਰਕਸ਼ਾ ਕਰਨੀ ਹੈ। ਠੀਕ ਹੈ, ਇਹਦਾ ਮਤਲਬ ਇਹ ਹੈ ਕਿ ਹਾਂ ਇੱਕ ਹੁਣ ਉਸ ਵੇਲੇ ਗੁਰੂ ਸਾਹਿਬ ਕਹਿ ਸਕਦੇ ਕਿ ਮਾਜ ਦਾ ਭਾਣਾ ਤੁਸੀਂ ਚੁੱਪ ਕਰਕੇ ਬਹਿ ਜਾਓ, ਤਾਂ ਉਹ ਗੱਲ ਨਹੀਂ ਹੈ। ਜਿਹੜੇ ਸਾਡੀ ਲੈਵਲ ਦੀ ਗੱਲ ਹੈਗੀ ਹੈ, ਉੱਥੇ ਸਾਨੂੰ ਦਇਆ, ਧਰਮ, ਇਹ ਚੀਜ਼ਾਂ ਨੂੰ ਮੁੱਖ ਲੈ ਕੇ ਅੱਗੇ ਤੁਰਨਾ ਚਾਹੀਦਾ। ਸੋ ਜੋ ਵੀ ਮਤਲਬ ਕਹਿ ਲਓ ਕਿ ਦੁਨੀਆ ਵਿੱਚ ਹੋ ਰਿਹਾ, ਜੇ ਕੁਛ ਗਲਤ ਹੋ ਰਿਹਾ, ਧਰਮ ਦੇ ਖਿਲਾਫ ਹੋ ਰਹੀ ਗੱਲ, ਦਇਆ ਦੇ ਖਿਲਾਫ ਹੋ ਰਹੀ ਕੋਈ ਗੱਲ, ਉੱਥੇ ਫਿਰ ਸਾਡਾ ਫਰਜ਼ ਬਣਦਾ ਕਿ ਉੱਥੇ ਖਾਲਸੇ ਦਾ ਫਰਜ਼ ਬਣਦਾ ਕਿ ਉੱਥੇ ਜੂਝਣਾ ਜਾਂ ਉੱਥੇ ਸੱਚ ਦੇ ਨਾਲ ਖੜਨਾ।